ਇੱਥੇ ਆ ਕੇ ਦੋਵਾਂ ਨੇ ਦੋਵਾਂ ਗੱਡੀਆਂ 'ਚ ਬੰਦੇ ਉਤਰੇ ਆ, ਜਿਹਨਾਂ 'ਚ ਮੁਲਾਜ਼ਮ ਵੀ ਉਤਰੇ, ਔਰ ਮੁਲਾਜ਼ਮਾਂ ਨੇ ਵੀ ਮੇਰੇ ਥੱਪੜ ਮਾਰੇ ਆ। ਅਤੇ ਜਿਹੜੀ ਆ ਉਹ ਐਂਡੇਵਰ ਗੱਡੀ ਸੀਗੀ, ਉਹ 0003 ਨੰਬਰ ਸੀਗਾ, ਮੋਹਰੇ ਆਪਾਂ ਪੜਿਆ ਨਹੀਂ। रिश्तेदारा ने कुछ लोगों के कुटमार करने गड्डी की भनतोड़ करने के आरोप लगाए हैं। पीड़ितों का कहना है कि कुटमार करने वाले उन्हां दी गड्डी विचों लख रुपए की नकदी और दो मोबाइल फोन भी लै गए। इस संबंधी जानकारी देते हुए हरिंदरजीत अते उन्हां दे साथियों ने दस्या है कि उस वेले नाभे तो कंबाइन लैन गए सन अते देर रात जदों ओह वापस आ रहे सन तां जमालपुर कोल नवीं बिना नंबरी स्कॉर्पियो अते 0003 नंबर की इंडेवर गड्डी विच आए कुछ नौजवानों ने, जिन्हां दे नाल कुछ पुलिस वर्दी विच मुलाजम भी सन, उन्हां दे नाल कुटमार कीती अते उन्हां दी गड्डी भी बुरी तरह नाल भनतोड़ कर गए। हरिंदरजीत का कहना है कि मारकुट करने वाले नौजवानों का कहना सी कि उन्हां दी गड्डी नूं साइड मार के आए हैं, पर इदां दा कुछ भी नहीं होया। हरिंदरजीत सिंह की गल बात हुई भाजी? ए भाजी आपां आउंदे पए सी नाभे तो, ठीक है, कित्थे रहण वाले तुसीं? हुशियारपुर। कित्थों आ रहे असीं? नाभे कंबाइन बुक करा के आए आ, वी तां साडे तों प्रूफ आ। इत्थे की गल बात होई? असीं आउंदे पए सीगे ते बड़े हुण ठीक आ, मैं नहीं कहिंदा मैं होली सीगा, मैं तेज सीगा, मैं तेज मतलब हो सकता मैं 100 ते होव, 90 ते होव, 120 ते होव, भाजी अपनी गड्डी के हिसाब ना मैं सगा। उन्होंने दो गड्डिया तुरिया सी, एक गड्डी मैनू भी पता, इत्थे आके तो दोवां ने दोवां गड्डिया च बंदे उतरे आ, जिन्हां च मुलाजम भी उतरे, और मुलाजमां ने भी मेरे थप्पड़ मारे आ। किन्ने मुलाजम सीगे? 4-5 सीगे, जिहड़ा मतलब दो तां मैनूं छकल तों जित्ते आ। नहीं पर मारन कुट्टन दा कारण कहिंदे तुसीं कट मार के आए, यार कट मार के आए, साडे चलान कर दो, खल खतम, जे साडे कोल कोई पेपर नहीं हैगा चलान कर दो। मोहरे आपां पढ़िया नहीं, असला भाजी मैनू जदों मैं विच बैठा सीगा, मैनू आ के धक्का मुक्की कीती, मेरे कपड़े पाड़ते तुहाडे सामणे आ, कपड़े पाने तो बाद मैं तो उतर के दौड़ गया, मैंने दौड़ा था मेरे अपने रिश्तेदार ने, नहीं जो मेरे नाल बैठे हो सके दो जने, फिर तू दौड़ जा कोई आप सामने, हाँ साडा मुंडा मेरा मासी का मुंडा जो हैंडीकैप आ जो नहीं दौड़ सकिया, मैनू नहीं पता नहीं ये थप्पड़ मारे या नहीं मारे, मैं दौड़ के होटल के पिछे रुकिया, मेरे प्रूफ आ इस वेले मेरे पैर बड़े पे आ, प्लस मेरी गड्डी के पिछे जो असं कंबाइन बुक करवाउण गए थे 7,75,000 रुपया साडे कोल बचा सीगा, जिहड़ा असीं 1,50,000 का चैक दे के आए, 50,000 कैश, असी तो अपने वालों 11-12 लाख रुपया सोच के गए सी भी 12 लाख दे आवेंगे, 12 लाख का लोन करावे, पर अभी बाकी कैश लगे से, वह कहते कैश नहीं लाना आप, भी तुम साडे अकाउंट पा दौ, भी 1,99,000 रुपया असी कैश लै सकते, इस तो उपर असी कैश नहीं लै सकते, जेडे पैसे से वह लै गए गड्डी वाले जी, गड्डी के बेच सगा जे सा इस वेले साजी गड्डी चो जे कैश बरामद होंदा फिर तो उन्होंने कोई कैश की कोई चक्कर नहीं, जे नहीं होंगे फिर भाजी कैश उन्हें चक्या, सीधी गल। ਕੋਈ ਫੋਨ ਵਗੈਰਾ ਵੀ ਲੈ ਕੇ? ਮੇਰਾ ਭਾਜੀ 2 ਫੋਨ ਸੀਗਾ, ਇੱਕ ਆਈਫੋਨ ਸੀਗਾ 11 ਪ੍ਰੋ, ਇੱਕ ਮੇਰਾ ਇੱਕ ਸੀਗਾ ਵੀਵੋ ਦਾ ਫੋਨ ਜੋ ਮੁਲਾਜ਼ਮਾਂ ਕੋਲ ਫਗਵਾੜੇ ਇਸ ਵੇਲੇ, ਔਰ ਮੇਰੀ ਜੋ ਘਰਵਾਲੀ ਨੇ ASI ਰਾਜਵਿੰਦਰ ਕੋਲ HPR 600 ਉਸਨੇ ਫੋਨ ਕੀਤਾ, ਉਹਦੇ ਮੁਲਾਜ਼ਮ ਕਰਕੇ ਉਹ ਕਹਿੰਦੇ ਵੀ ਸਾਨੂੰ ਕੋਈ ਕੁੜੀ ਮੈਂ ਫੋਨ ਦੇ ਕੇ ਗਈ, ਇੱਥੇ ਜੋ ਸਾਨੂੰ ਕੋਈ ਕੁੜੀ ਫੋਨ ਦੇ ਕੇ ਗਈ ਜੀ, ਫੋਨ ਡਿੱਗਿਆ ਸੀਗਾ, ਜੇ ਕੁੜੀ ਨੂੰ ਫੋਨ ਡਿੱਗਿਆ ਹੁਣ ਤਾਂ ਕੁੜੀਆਂ ਫੋਨ ਨਹੀਂ ਜਾਣਾ ਸੀ ਕਿਸੇ ਨੇ, ਜਿਹੜਾ ਮੁਲਾਜ਼ਮ ਫੋਨ ਲੈ ਕੇ ਗਿਆ ਉਹੀ ਲੈ ਕੇ ਗਿਆ, ਉਹ ਆਪਣੇ ਲੁਧਿਆਣਾ ਇੱਥੇ ਫਗਵਾੜੇ ਦਾ ਮੁਲਾਜ਼ਮ ਹੋਣਾ ਆ, ਪਰ ਮੈਂ ਵੀ ਤੁਹਾਨੂੰ ਪਛਾਣ ਸਕਦਾ ਹਾਂ, ਗੱਲ ਖਤਮ ਜੀ। ਸਤਿ ਸ਼੍ਰੀ ਅਕਾਲ, ਮੇਰਾ ਭਾਈ ਹਰਜਿੰਦਰ ਸਿੰਘ ਨਾਂ ਆ। ਕੀ ਗੱਲਬਾਤ ਕੀ ਹੋਈ ਸੀ? ਕੁਛ ਨਹੀਂ ਭਾਈ, ਅਸੀਂ ਨਾਭੇ ਤੋਂ ਕੰਬਾਈਨ ਬੁੱਕ ਕਰਾ ਕੇ ਆ ਰਹੇ ਹਾਂ, ਆਪਣੇ ਮੇਨ ਰੋਡ ਤੇ ਜਾ ਰਹੇ ਹਾਂ, ਆਪਣੇ ਪਿੰਡ ਨੂੰ ਜਾ ਰਹੇ ਹਾਂ। ਇੱਕ ਫੋਨ ਹੁਣ ਕਿਹੜਾ ਪਿੰਡ ਤੁਹਾਡਾ? ਸਾਡਾ ਹੁਸ਼ਿਆਰਪੁਰ ਆ ਭਾਈ। ਉਹ ਕਹਿੰਦਾ ਸੀ ਸਾਨੂੰ ਫੋਨ ਲੱਭਿਆ। ਕਿੰਨੇ ਪੰਨੇ ਕਿੰਨੇ ਗੱਡੀ ਤੁਹਾਡੇ? ਇਹ ਭਾਜੀ ਪਤਾ ਨਹੀਂ ਕੋਈ ਮੰਤਰੀ ਦਾ ਮੁੰਡਾ ਸੀ ਕਿ MLA ਦਾ ਮੁੰਡਾ ਸੀ, ਡਰਾਈਵਰ ਗੱਡੀ ਸੀਗੀ ਨਾਲ, ਉਹਨਾਂ 1000 ਰੁਪਏ ਦੀ ਬਦੌਲਤ ਨੰਬਰ ਆ ਮੁੰਡੇ ਸੀ ਉਹਦੇ ਡਰਾਈਵਰ ਗੱਡੀ 'ਚ ਮੁੰਡੇ ਮੌਨਸਨ ਮੁੰਡੇ ਸੀ ਨਾਲ, ਉਹਨਾਂ ਦੇ ਉਹ ਮੁੰਡਿਆਂ ਨੇ ਮੁੰਡੇ ਨੂੰ ਕੁੱਟਿਆ, ਮੇਰਾ ਭਰਾ ਸੀ ਉਹਨੂੰ ਕੁੱਟਿਆ, ਠੀਕ ਹੈ ਜੀ, ਮੈਂ ਪਿੱਛੇ ਬੈਠਾ, ਮੇਰੇ ਬਿਮਾਰੀਆਂ 'ਚ ਪੇੜਾ ਉਹਨਾਂ ਨੇ, ਮੁਲਾਜ਼ਮ ਜਿਹੜਾ ਬੰਦਾ ਜਿਹਦਾ ਤੇ ਮੁਲਾਜ਼ਮਾਂ ਨੇ ਸਾਨੂੰ ਰੋਕਿਆ, ਯਾਨੀ ਕਿ ਤੁਸੀਂ ਗੱਡੀ ਸਾਈਡ ਤੇ ਲਾਓ, ਅਸੀਂ ਰੋਕ ਲਈ, ਸਾਨੂੰ ਕੀ ਪਤਾ ਉਹ ਗੱਡੀ 'ਚ ਉੱਤਰ ਕੇ ਆਏ ਸਾਰੇ ਮੁੰਡੇ ਮੁੰਡੇ ਨੂੰ ਕੁੱਟਣ ਲੱਗ ਪਏ ਆ, ਆ ਗਏ ਜੀ ਤੂੰ ਸਾਡੀ ਗੱਡੀ ਸਾਈਡ ਮਾਰੀ, ਅਸੀਂ ਆਪਣੀ ਸਾਈਡ ਤੇ ਦੇ, ਤੁਸੀਂ ਆਓ ਆਪਣੀ ਸਾਈਡ ਤੇ ਦੇ ਆਓ, ਸਾਨੂੰ ਕੋਈ ਪਤਾ ਗੱਡੀ ਭੰਨ ਕੇ ਗਏ ਵਿੱਚੋਂ, ਮੋਬਾਈਲ ਵਿੱਚੋਂ ਕੈਸ਼ ਚੋਕ ਕੇ ਲੈ ਗਏ। ਕੈਸ਼ ਕਿੰਨਾ ਸੀ? 7,75,000 ਰੁਪਏ ਸਾਡੇ ਕੋਲ ਸਿਕਾਇਤ ਕਰੇ। ਹਾਂਜੀ, ਕੀ ਨਾਮ ਭਾਜੀ ਆਪਣਾ? ਮੇਰਾ ਨਾਮ ਸ਼ਾਮ ਸਿੰਘ। ਕਿੱਥੋਂ ਦੇ ਰਹਿਣ ਵਾਲੇ ਭਾਜੀ? ਦਗਾਣਾ ਕਲਾਂ।
ਕੀ ਚੱਕਰ ਹੋਇਆ ਜੀ? ਯਾਰ ਕੁਛ ਵੀ ਨਹੀਂ ਭਾਜੀ, ਅਸੀਂ ਗੱਡੀ ਇੱਦਾਂ ਖੜੀ ਸੀ, ਅਸੀਂ ਕਿਹਾ ਗੱਡੀ ਆਪਣੇ ਬੰਦੇ ਦੀ, ਇਹ ਮਗਰ ਅਸੀਂ 5 ਮਿੰਟ ਪਿੱਛੇ ਸੀਗੇ, ਅਸੀਂ ਉਹ ਅੱਗੇ ਜਾ ਗੱਡੀ ਖੜੀ ਕਰ ਲਈ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕੁਛ ਵੀ, ਅਸੀਂ ਕਿਹਾ ਨਾ ਲੜੋ, ਜੇ ਸਾਡੇ ਬੰਦੇ ਕੋਈ ਗਲਤੀ ਆਪਾਂ ਮਾਫ਼ੀ ਮੰਗਦੇ ਹਾਂ ਨਾ। ਉਹ ਮਾਰਨ ਕੁੱਟਣ ਲੱਗ ਪਏ। ਕੌਣ ਸੀ ਉਹ ਬੰਦੇ? ਪਤਾ ਨਹੀਂ, ਇੱਥੇ ਦੱਸਿਆ ਤੁਹਾਡੇ ਇੱਥੇ ਬੰਦਿਆਂ ਨੇ ਵੀ MLA ਦਾ ਕਿਸੇ ਦਾ ਮੁੰਡਾ ਆ, ਪਤਾ ਨਹੀਂ ਕੌਣ ਸੀ। 4-5 ਗੰਨਮੈਨ ਸੀ ਉਹਨਾਂ ਘੱਟੋ ਘੱਟ। ਕਿੰਨੀ ਗੱਡੀਆਂ ਕਿੰਨੀਆਂ ਸੀ ਉਹ ਜਿਹੜੇ ਕੁੱਟਮਾਰ ਕਰਦੇ? ਇੱਕ ਜੇ ਗੰਨਮੈਨ ਸੀ, ਸਕਾਰਪੀਓ ਗੱਡੀ ਨਵੀਂ ਸੀ ਬਿਨਾ ਨੰਬਰ ਤੋਂ। ਅੱਛਾ ਜੀ। ਇੱਕ ਗੱਡੀ ਪੁਰਾਣੀ ਸੀ, ਫੋਰਟੂਨਰ ਸੀ, ਡਰਾਈਵਰ ਸੀ, ਪਤਾ ਨਹੀਂ ਹੁਣ ਕਿਹੜੀ ਸੀ। ਉਹ ਅੱਗੇ ਜਾ ਖੜੀ ਸੀ ਜਣੀ, ਉਹਨੇ ਸਾਡੀ ਇੱਕ ਨਹੀਂ ਮੰਨੀ। ਕੰਬਾਈਨ ਲੈਣ ਗਏ ਸੀ, ਸਾਡੇ ਕੋਲ ਪੈਸੇ ਸੀਗੇ, ਅਸੀਂ ਕਿਹਾ ਕੈਸ਼ ਪੈ, ਉਹ ਕਹਿੰਦੇ ਵੀ ਅਸੀਂ 1-2 ਲੱਖ ਤੋਂ ਥੱਲੇ ਥੱਲੇ ਕੈਸ਼ ਲੈ ਲਈ। ਮੇਰਾ ਖਿਆਲ ਆ 7 ਲੱਖ ਅਸੀਂ ਹੱਥ ਵੀ ਜੋੜੇ, ਮਿਹਨਤਾਂ ਵੀ ਕੀਤੀਆਂ ਵੀ ਨਹੀਂ, ਅਸੀਂ ਯਾਰ ਮੁੰਡੇ ਨੇ ਜੇ ਗਲਤੀ ਕੀਤੀ ਆਪਾਂ ਮਾਫ਼ੀ ਮੰਗਦੇ ਹਾਂ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਫਗਵਾੜਾ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚ ਕੇ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸਾਂਝ ਟੀਵੀ ਲਈ ਕਰਮਵੀਰ ਸਿੰਘ ਦੀ ਰਿਪੋਰਟ। ਇੱਕ ਫੋਨ ਤੁਹਾਡੀ ਬਦਲ ਸਕਦਾ ਹੈ ਜ਼ਿੰਦਗੀ। ਜੇਕਰ ਤੁਸੀਂ ਪਰੇਸ਼ਾਨ ਹੋ ਤਾਂ ਇੱਧਰ ਉੱਧਰ ਨਾ ਘੁੰਮੋ, ਬਸ ਸੰਪਰਕ ਕਰੋ ਪੰਡਿਤ ਅਮਿਤ ਸ਼ਰਮਾ ਜੀ ਨਾਲ। ਸਮੱਸਿਆ ਭਾਵੇਂ ਕੋਈ ਵੀ ਹੋਵੇ, ਜਿਵੇਂ ਲਵ ਮੈਰਿਜ ਲਈ ਮਾਂ ਬਾਪ ਨੂੰ ਮਨਾਉਣਾ, ਪਿਆਰ ਵਿੱਚ ਧੋਖਾ, ਸੌਂਤਣ ਜਾਂ ਦੁਸ਼ਮਣ ਤੋਂ ਛੁਟਕਾਰਾ, ਔਲਾਦ ਸੁੱਖ, ਕਰਜ਼ਾ ਮੁਕਤੀ ਜਾਂ ਵਿਦੇਸ਼ ਯਾਤਰਾ, ਤਾਂ ਅੱਜ ਹੀ ਆਓ ਮਾਂ ਅੰਬਿਕਾ ਜੋਤਿਸ਼ ਕੇਂਦਰ ਫਗਵਾੜਾ। ਫੋਨ ਨੰਬਰ 72988 78600।